ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਭ ਦਾ ਸਵਾਗਤ ਕਰਦਾ ਹਾਂ ਆਪਣੇ YouTube ਚੈਨਲ ਸਟੱਡੀ ਪੁਆਇੰਟ ਵਿਦ ਐਂਟਰਟੇਨਮੈਂਟ ਪਰ। ਦੋਸਤੋ ਮੈਂ ਤੁਹਾਡੇ ਲਈ ਅਪਡੇਟ ਲੈ ਕੇ ਆਇਆ ਕਿ PSSB ਕਲਰਕ ਦੀ ਪ੍ਰੋਵੀਜ਼ਨਲ ਆਨਸਰ ਕੀ ਆਊਟ ਹੋ ਚੁੱਕੀ ਹੈ। ਦੋਸਤੋ ਸਭ ਤੋਂ ਪਹਿਲਾਂ ਪੰਜਾਬ ਦੇ ਪੇਪਰਾਂ ਦੀ ਅਪਡੇਟ ਲੈਣ ਲਈ ਅਤੇ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਚੈਨਲ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ ਤਾਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਸਮੇਂ ਅਨੁਸਾਰ ਪਹੁੰਚਦੀਆਂ ਰਹਿਣ। ਦੋਸਤੋ PSSB ਕਲਰਕ ਦੀ ਪ੍ਰੋਵੀਜ਼ਨਲ ਆਨਸਰ ਕੀ ਆਊਟ ਕਰ ਦਿੱਤੀ ਗਈ ਹੈ। ਤੁਸੀਂ ਇਹ ਆਨਸਰ ਕੀ PSSB ਦੀ ਆਫੀਸ਼ੀਅਲ ਵੈਬਸਾਈਟ ਤੋਂ ਡਾਊਨਲੋਡ ਕਰ ਸਕਦੇ ਹੋ ਅਤੇ ਆਪਣੇ ਟੈਲੀਗ੍ਰਾਮ ਚੈਨਲ ਤੋਂ ਵੀ ਡਾਊਨਲੋਡ ਕਰਕੇ ਆਪਣੀ ਆਨਸਰ ਕੀ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਕਿੰਨੇ ਸਕੋਰ ਬਣੇ ਹਨ। ਦੋਸਤੋ ਸਾਰੇ ਕੈਂਡੀਡੇਟਾਂ ਨੇ ਆਪਣੇ ਆਪਣੇ ਨੰਬਰ ਚੈੱਕ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਿਓ। ਦੋਸਤੋ ਇਸ ਆਨਸਰ ਕੀ ਵਿੱਚ ਬਹੁਤ ਸਾਰੇ ਕੈਂਡੀਡੇਟਾਂ ਨੇ ਡਾਊਟ ਆ ਰਹੇ ਹਨ ਕਿ ਇਸ ਵਿੱਚ ਕੁਝ ਆਨਸਰ ਗਲਤ ਹਨ। ਦੋਸਤੋ ਉਸ ਸੰਬੰਧੀ ਤੁਹਾਡੇ ਓਬਜੈਕਸ਼ਨ ਜਲਦੀ ਹੀ ਲੈ ਲਏ ਜਾਣਗੇ ਅਤੇ ਉਹਨਾਂ ਨੂੰ ਅਗਰ ਜੇ ਕੋਈ ਆਨਸਰ ਗਲਤ ਹੈਗਾ ਤਾਂ ਉਸ ਨੂੰ ਸਹੀ ਕਰ ਦਿੱਤਾ ਜਾਵੇਗਾ ਅਤੇ ਸਭ ਨੂੰ ਉਸ ਦਾ ਨੰਬਰ ਵੀ ਮਿਲ ਜਾਵੇਗਾ ਅਤੇ ਨੈਕਸਟ ਮੰਥ ਤੁਹਾਡਾ ਆਫੀਸ਼ੀਅਲ ਰਿਜ਼ਲਟ ਵੀ ਆਊਟ ਕਰ ਦਿੱਤਾ ਜਾਵੇਗਾ ਅਤੇ ਬਹੁਤ ਹੀ ਜਲਦ ਤੁਹਾਡੀ ਟਾਈਪਿੰਗ ਹੋ ਜਾਵੇਗੀ। ਦੋਸਤੋ ਫਰਵਰੀ ਵਿੱਚ ਇਸ ਦੇ ਟਾਈਪਿੰਗ ਹੋਣ ਦੇ ਪੂਰੇ ਆਸਾਰ ਹਨ। ਤੁਸੀਂ ਆਪਣੀ ਤਿਆਰੀ ਹੁਣ ਤੋਂ ਹੀ ਸਟਾਰਟ ਕਰ ਦੇਵੋ ਤਾਂ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ। ਦੋਸਤੋ ਜੇਕਰ ਤੁਹਾਨੂੰ ਟਾਈਪਿੰਗ ਸੰਬੰਧੀ ਕੋਈ ਵੀ ਪ੍ਰੋਬਲਮ ਆ ਰਹੀ ਹੈ ਜਾਂ ਪੇਪਰਾਂ ਸੰਬੰਧੀ ਕੋਈ ਵੀ ਡਾਊਟ ਆ ਰਿਹਾ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਮੈਂ ਤਾਂ ਜ਼ਰੂਰ ਰਿਪਲਾਈ ਕਰਾਂਗਾ। ਦੋਸਤੋ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜਲਦ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ।